So in continuation to the lecture on erythrosedimentation rate, this slide depicts how this test works. So first of all, phlebotomists draw the blood into the tube. Then it is allowed to settle down in a vertical tube under the influence of gravity for 1 hour. So ਤੁਸੀਂ ਇਸ ਡਾਇਗਰਾਮ ਵਿੱਚ ਦੇਖ ਸਕਦੇ ਹੋ ਕਿਵੇਂ ਇੱਕ ਲੈਬ ਟੈਕਨੀਸ਼ੀਅਨ ਪੇਸ਼ੈਂਟ ਦਾ ਬਲੱਡ ਕੱਢਦਾ, ਉਹਨੂੰ ਐਂਟੀਕੋਗੂਲੈਂਟ ਨਾਲ ਮਿਕਸ ਕਰਕੇ ਟੈਸਟ ਟਿਊਬ ਦੇ ਵਿੱਚ ਵਰਟੀਕਲ ਪੋਜੀਸ਼ਨ ਦੇ ਵਿੱਚ ਰੱਖ ਕੇ ਸੈਟਲ ਹੋਣ ਦਿੱਤਾ ਜਾਂਦਾ 1 ਘੰਟੇ ਵਾਸਤੇ. So factors that affect sedimentation. So two type of factors are there. One is the pro-sedimentation factor, other is the anti-sedimentation factors. So pro-sedimentation factors are those factors which helps in sedimentation of the RBCs. So if sedimentation increases, the rate of erythrocyte settlement is also increases. So there is a increased rate of erythrocyte sedimentation. So in pro-sedimentation factor, first is the fibrinogen and immunoglobulin. So anything that increase Rolex formation will raise the ESR. So ਜਦੋਂ ਵੀ ਸਾਡੀ ਬੋਡੀ ਦੇ ਵਿੱਚ ਕੋਈ ਇਨਫੈਕਸ਼ਨ ਹੋਏਗਾ ਤਾਂ ਸਾਡੇ ਲਿਵਰ ਤੋਂ ਫਾਈਬਰੀਨੋਜਨ ਤੇ ਹੋਰ ਇਮਿਊਨੋਗਲੋਬਿਨਸ ਰਿਲੀਜ਼ ਹੁੰਦੇ ਆ. ਸੋ ਇਹ ਇਮਿਊਨੋਗਲੋਬਿਨਸ ਜਿਹੜੇ ਹੈਗੇ ਆ ਇਹ ESR ਰੇਟ ਨੂੰ ਵਧਾ ਦਿੰਦੇ ਆ. ਕਿਉਂਕਿ ਰੋਲੈਕਸ ਫਾਰਮੇਸ਼ਨ ਨੂੰ ਜ਼ਿਆਦਾ ਬਣਨ ਦੇ ਵਿੱਚ ਮਦਦ ਕਰਦੇ ਆ, ਜਿਹਦੇ ਨਾਲ ਕੀ ਆ ਇਰੀਥਰੋਸਾਈਟਸ ਆਪਣੇ ਵੇਟ ਅਤੇ ਆਪਣੀ ਡੈਂਸਿਟੀ ਦੇ ਹਿਸਾਬ ਨਾਲ ਨੀਚੇ ਜਲਦੀ ਸੈਟਲ ਹੋ ਜਾਂਦੇ ਆ. ਸੋ ਐਂਟੀ ਸੈਡੀਮੈਂਟੇਸ਼ਨ ਫੈਕਟਰਸ ਜਿਹੜੇ ਹੈਗੇ ਆ ਉਹ ਜਿਹੜੇ ਇਰੀਥਰੋਸਾਈਟ ਸੈਡੀਮੈਂਟੇਸ਼ਨ ਦੀ ਰੇਟ ਨੂੰ ਘਟਾਉਂਦੇ ਆ ਅਤੇ ਜਿਹਦੇ ਨਾਲ ਕੀ ਆ ESR ਰੇਟ ਵੀ ਘੱਟ ਜਾਂਦਾ. ਸੋ ਨੋਰਮਲੀ ਜੇ ਅਸੀਂ ਗੱਲ ਕਰੀਏ ਤਾਂ RBCs ਦੇ ਆਲੇ ਦੁਆਲੇ ਨੈਗੇਟਿਵਲੀ ਚਾਰਜਡ ਹੁੰਦਾ ਅਤੇ ਨੈਗੇਟਿਵ ਚਾਰਜ ਜਿਹੜੇ ਹੈਗੇ ਆ ਇੱਕ ਦੂਜੇ ਨੂੰ ਰਿਪੈਲ ਕਰਦੇ ਆ. ਇਸ ਕਰਕੇ RBC ਸੈੱਲ ਜਿਹੜੇ ਆ ਅਲੱਗ-ਅਲੱਗ ਰਹਿੰਦੇ ਅਤੇ ਇਕੱਠੇ ਨਹੀਂ ਹੋ ਪਾਉਂਦੇ. ਬਟ ਜਦੋਂ ਇਹ ਨੈਗੇਟਿਵਲੀ ਚਾਰਜ ਰਿਮੂਵ ਹੋ ਜਾਏ ਜਾਂ ਘੱਟ ਜਾਏ ਤਦ ਕੀ ਆ ਇਹਨਾਂ RBC ਸੈੱਲਸ ਦੀ ਆਪਸ ਵਿੱਚ ਜੁੜਨ ਦੀ ਟੈਂਡੈਂਸੀ, ਰੋਲੈਕਸ ਫਾਰਮੇਸ਼ਨ ਬਣਾਉਣ ਦੀ ਟੈਂਡੈਂਸੀ ਕੀ ਆ ਵੱਧ ਜਾਂਦੀ ਹੈ. ਸੋ ਨੈਗੇਟਿਵਲੀ ਚਾਰਜ ਹੁੰਦਾ RBCs, ਸੋ ਥੀਸ ਨੈਗੇਟਿਵ ਚਾਰਜ ਰਿਪੈਲ ਈਚ ਅਦਰ. ਸੋ ਇਹ ਨੈਗੇਟਿਵਲੀ ਚਾਰਜ ਕਦੋਂ ਘਟਦਾ, ਜਦੋਂ ਬੋਡੀ ਦੇ ਵਿੱਚ ਸਾਡੇ ਕੋਈ ਇਨਫੈਕਸ਼ਨ ਆ ਜਾਂਦਾ. ਉਹਦੇ ਨਾਲ ਕੀ ਆ ਫਾਈਬਰੀਨੋਜਨ ਅਤੇ ਇਮਿਊਨੋਗਲੋਬਿਨ ਰਿਲੀਜ਼ ਹੁੰਦਾ ਜਿਹੜੇ ਕਿ ਇਸ ਨੈਗੇਟਿਵਲੀ ਚਾਰਜ ਨੂੰ ਓਵਰਕਮ ਕਰ ਲੈਂਦੇ ਆ. ਅਤੇ ਇਸ ਨੈਗੇਟਿਵਲੀ ਚਾਰਜ ਨੂੰ ਓਵਰਕਮ ਕਰਨ ਤੋਂ ਬਾਅਦ ਕੀ ਆ ਇਹ RBCs ਆਪਸ ਜੁੜ ਕੇ ਸਟੈਕਿੰਗ ਤੋਂ ਬਾਅਦ ਜੁੜ ਕੇ ਕੀ ਆ ਰੋਲੈਕਸ ਫਾਰਮੇਸ਼ਨ ਬਣਾ ਦਿੰਦੇ ਆ. ਸੋ IgM ਜਿਹੜਾ ਆ ਉਹ ਸਾਈਜ਼ 'ਚ ਬਹੁਤ ਵੱਡਾ ਹੁੰਦਾ, ਇਸ ਕਰਕੇ RBCs ਦੇ ਆਲੇ ਦੁਆਲੇ ਜਿਹੜਾ ਨੈਗੇਟਿਵਲੀ ਚਾਰਜ ਕਲਾਊਡ ਹੈ ਉਹਨੂੰ ਓਵਰਕਮ ਕਰਕੇ ਸੈਡੀਮੈਂਟੇਸ਼ਨ ਨੂੰ ਫਾਸਟਰ ਕਰ ਦਿੰਦੇ ਆ. ਸੋ ਇਹ ਦੋ ਤਰ੍ਹਾਂ ਦੇ ਫੈਕਟਰਸ ਹੈ ਜਿਹੜੇ ਰਿਸਪੋਂਸੀਬਲ ਆ ESR ਰੇਟ ਨੂੰ ਕੰਟਰੋਲ ਕਰਨ ਵਾਸਤੇ. So now coming to the definition, erythrocyte sedimentation rate is the rate at which the erythrocytes settle down. Normally the red blood cells remain suspended uniformly in circulation. This is called suspension stability of RBCs. If blood is mixed with an anticoagulant allowed to stand on a vertical tube, the red cells settle down due to gravity with the supernatant layer of clear plasma. ਇਹ ਅਸੀਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ ਕਿ ਇਰੀਥਰੋਸਾਈਟ ਸੈਡੀਮੈਂਟੇਸ਼ਨ ਰੇਟ ਕੀ ਹੁੰਦਾ, ਜਿਸ ਦਰ ਦੇ ਨਾਲ ਇਰੀਥਰੋਸਾਈਟ ਸੈਟਲ ਡਾਊਨ ਹੁੰਦੇ ਆ ਅੰਡਰ ਦੀ ਇਨਫਲੂਐਂਸ ਆਫ ਗ੍ਰੈਵਿਟੀ. ਸੋ ਪੇਸ਼ੈਂਟ ਦਾ ਬਲੱਡ ਲੈ ਕੇ ਉਹਦੇ 'ਚ ਐਂਟੀਕੋਗੂਲੈਂਟ ਮਿਕਸ ਕਰਕੇ ਉਹਨੂੰ ਵਰਟੀਕਲ ਟਿਊਬ ਦੇ ਵਿੱਚ ਕੀ ਆ ਕਾਫੀ ਟਾਈਮ ਵਾਸਤੇ ਖੜ੍ਹਾ ਕਰਕੇ ਰੱਖਿਆ ਜਾਂਦਾ ਤਾਂ ਕਿ ਉਹ ਆਪਣੇ ਵੇਟ ਦੇ ਅਕੋਰਡਿੰਗਲੀ ਗ੍ਰੈਵਿਟੀ ਦੇ ਇਫੈਕਟ ਦੇ ਅੰਡਰ ਸੈਟਲ ਹੋ ਜਾਣ. ਸੋ ESR ਨੂੰ ਆਪਾਂ ਸੈਡੀਮੈਂਟੇਸ਼ਨ ਰੇਟ ਵੀ ਕਹਿੰਦੇ ਹਾਂ ਅਤੇ ਇਹਦਾ ਅਦਰ ਨੇਮ ਇਜ਼ ਬਾਇਰਨੈਕੀ ਰਿਐਕਸ਼ਨਸ ਵੀ ਆ ਜਿਹੜੇ ਕਿ ਇਸ ਸਾਇੰਟਿਸਟ ਦੇ ਉੱਤੇ ਜਿਹਨੇ ਇਹਨੂੰ ਡਿਸਕਵਰ ਕੀਤਾ ਸੀਗਾ. ਸੋ ਨੈਕਸਟ ਇਜ਼ ਦ ਡਿਟਰਮੀਨੇਸ਼ਨ ਆਫ ESR. ਦੇਅਰ ਆਰ 2 ਮੈਥਡਸ ਟੂ ਡਿਟਰਮਿਨ ESR. ਸੋ ESR ਨੂੰ ਮੇਜਰ ਕਰਨ ਵਾਸਤੇ, ਨਾਪਣ ਵਾਸਤੇ ਸਾਡੇ ਕੋਲ 2 ਮੈਥਡਸ ਹੈਗੇ ਆ. ਇੱਕ ਹੈ ਵੈਸਟਰਗਨ ਮੈਥਡ, ਅਦਰ ਇਜ਼ ਦਾ ਵਿੰਟਰੋ ਮੈਥਡ. ਸੋ ਇਹ ਜਿਹੜੇ ਸਾਇੰਟਿਸਟ ਨੇ ਡਿਵੈਲਪ ਕੀਤਾ ਮੈਥਡ ਉਹਨਾਂ ਦੇ ਨਾਮ ਦਿੱਤੇ ਹੈ. The Westergen method, in this method Westergen tube is used to determine the ESR. So a Westergen tube ਦੀ ਕੀ ਖਾਸੀਅਤ ਹੈ? The tube is 300 mm long and open on both ends. It is marked 0 to 200 mm from above downwards. Westergen tube is used only for determining ESR. So Westergen tube ਦੀ ਲੰਬਾਈ 300 ਮਿਲੀਮੀਟਰ ਹੈ ਅਤੇ ਦੋਨੋਂ ਪਾਸਿਓਂ ਇਹਦਾ ਮੂੰਹ ਖੁੱਲ੍ਹਾ ਹੁੰਦਾ ਅਤੇ ਇਹਦੀ ਜਿਹੜੀ ਮਾਰਕਿੰਗ ਹੈਗੀ ਆ 0 ਤੋਂ ਲੈ ਕੇ 200 mm ਤੱਕ ਹੁੰਦੀ ਆ. 0 ਮਾਰਕ
ਉੱਪਰੋਂ ਸ਼ੁਰੂ ਹੁੰਦਾ ਅਤੇ ਨੀਚੇ ਤੱਕ ਆ ਕੇ 200 mm ਤੱਕ ਇਹਦੀ ਜਿਹੜੀ ਡਿਵੀਜ਼ਨ ਹੋਈ ਆ। ਸੋ ਇਟ ਇਜ਼ ਏ ਕੈਲੀਬਰੇਟਡ ਓਪਨ ਐਂਡ ਟਿਊਬ। ਸੋ ਮੋਸਟਲੀ ਇਹਦੇ ਵਾਸਤੇ ਕੀ ਆ, 1.6 ml ਬਲੱਡ ਲਿਆ ਜਾਂਦਾ, ਜਿਹਨੂੰ ਕਿ 3.8 ਸੋਡੀਅਮ ਸਿਟਰੇਟ ਐਂਟੀਕੋਗੂਲੈਂਟ ਨਾਲ ਮਿਕਸ ਕੀਤਾ ਜਾਂਦਾ। ਸੋ ਇਸ ਵੈਸਟਰਨ ਟਿਊਬ ਦੇ ਵਿੱਚ ਹਮੇਸ਼ਾ ਰੇਸ਼ੋ ਜਿਹੜੀ ਹੈਗੀ ਆ 4.1 ਰੱਖੀ ਜਾਂਦੀ ਆ, ਮਤਲਬ ਬਲੱਡ ਦੇ 4 ਹਿੱਸੇ ਅਤੇ ਐਂਟੀਕੋਗੂਲੈਂਟ ਦਾ 1 ਹਿੱਸਾ। ਮਤਲਬ ਜੇ ਅਸੀਂ ਬਲੱਡ 4 ml ਲਿਆ ਤਾਂ ਐਂਟੀਕੋਗੂਲੈਂਟ ਕੀ ਆ 1 ml ਲੈਣਾ ਪਏਗਾ। ਸੋ ਰੇਸ਼ੋ ਇਜ਼ ਆਲਵੇਜ਼ 4:1। ਦਾ ਟਿਊਬ ਇਜ਼ ਫਿਟਡ ਟੂ ਸਟੈਂਡ ਵਰਟੀਕਲੀ ਐਂਡ ਲੈਫਟ ਅਨਡਿਸਟਰਬ। ਜਿਹੜੀ ਟਿਊਬ ਹੈਗੀ ਆ ਉਹਨੂੰ ਸਿੱਧਾ ਵਰਟੀਕਲ ਪੋਜੀਸ਼ਨ, ਖੜਵੀਂ ਪੋਜੀਸ਼ਨ ਵਿੱਚ ਰੱਖਿਆ ਜਾਂਦਾ ਅਤੇ ਅਨਡਿਸਟਰਬ ਰੱਖਿਆ ਜਾਂਦਾ। ਸੋ ਜਿਹੜੀ ਰੀਡਿੰਗ ਹੈਗੀ ਆ 1 ਘੰਟੇ ਬਾਅਦ ਲਈ ਜਾਂਦੀ ਆ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ESR ਦੇ ਯੂਨਿਟ ਕੀ ਹੈਗੇ ਆ, mm/hour। ਸੋ ਕਿੰਨੇ ਜਿਹੜਾ ਹੈਗਾ ਇਰੀਥਰੋਸਾਈਟਸ ਹੈਗੇ ਉਹ ਸੈਟਲ ਹੋ ਗਏ 1 ਘੰਟੇ ਦੇ ਵਿੱਚ, ਉਹ ਆਪਾਂ ਵੈਸਟਰਨ ਗਨ ਟਿਊਬ ਦੇ ਨਾਲ ਮੇਜਰ ਕਰ ਸਕਦੇ ਹਾਂ। ਜਿਵੇਂ ਕਿ ਡਾਇਗਰਾਮ ਤੋਂ ਕਲੀਅਰ ਹੈ ਕਿ ਵੈਸਟਰਨ ਗਨ ਟਿਊਬ ਦੇ ਦੋਨੋਂ ਹਿੱਸੇ ਖੁੱਲ੍ਹੇ ਹੋਏ ਆ। ਸੋ ਜਦੋਂ ਵੀ ਆਪਾਂ ਇਹ ਮੇਜਰ ਕਰਨਾ ESR ਤਾਂ ਸਾਨੂੰ ਇਹਦਾ ਨਿਚਲਾ ਐਂਡ ਜਿਹੜਾ ਹੈਗਾ ਉਹ ਪਲੱਗ ਕਰਨਾ ਪਏਗਾ। ਸੋ it is very much clear from this slide that western gun tube is opened at both the ends. So we use a special stand ਜਿਹਨੂੰ ਆਪਾਂ western gun tube ਸਟੈਂਡ ਜਾਂ ਰੈਕ ਕਹਿੰਦੇ ਆ। ਸੋ ਇਹਦੇ ਵਿੱਚ ਕੀ ਆ, ਅਸੀਂ ਬਲੱਡ ਪਾਤਾ ਅਤੇ ਨਿਚਲੇ ਸਾਈਡ ਦੇ ਉੱਤੇ ਸਟੋਪ ਕੌਕ ਜਾਂ ਕੋਈ ਸਟੋਪਰ ਲਗਾਉਂਦੇ ਆ, ਜਿਹਦੇ ਨਾਲ ਕੀ ਆ ਬਲੱਡ ਨੀਚੇ ਨੂੰ ਫਲੋ ਨਾ ਕਰੇ। ਬਟ ਇਹ ਦੋਨੋਂ ਪਾਸਿਓਂ ਓਪਨ ਹੈ ਅਤੇ ਐਕਸਕਲੂਸਿਵਲੀ ESR ਨੂੰ ਨਾਪਣ ਵਾਸਤੇ, ESR ਦੀ ਡਿਟਰਮੀਨੇਸ਼ਨ ਵਾਸਤੇ ਹੀ ਯੂਜ਼ ਕੀਤਾ ਜਾਂਦਾ। ਸੋ ਇਸ ਤਰ੍ਹਾਂ ਦੇ ਸਟੈਂਡ ਜਿਹੜੇ ਆ ਅਸੀਂ ਯੂਜ਼ ਕਰਦੇ ਹਾਂ ਹੈਮਾਟੋਲੋਜੀ ਲੈਬ ਦੇ ਵਿੱਚ ਟੂ ਮੇਜਰ ਦਾ ESR, ਕਿਉਂਕਿ ਬੋਥ ਸਾਈਡ ਐਂਡ ਹੈ। ਤਾਂ ਨੀਚਲੀ ਸਾਈਡ ਦੇ ਉੱਤੇ ਕੀ ਅਸੀਂ ਸਟੋਪਰ ਲਗਾਉਂਦੇ ਹਾਂ ਤਾਂ ਕਿ ਜਦੋਂ ਅਸੀਂ ਇਹਦੇ ਵਿੱਚ ਬਲੱਡ ਪੋਰ ਕਰੀਏ ਐਂਟੀਕੋਗੂਲੈਂਟ ਨਾਲ ਮਿਕਸ ਕਰਕੇ ਤਾਂ ਨੀਚੋਂ ਨਿਕਲ ਨਾ ਜਾਏ। ਸੋ ਉੱਪਰੋਂ ਨੀਚੇ ਦੀ ਤਰਫ ਨੂੰ ਆਪਾਂ ਕੀ ਆ ESR ਦੀ ਰੀਡਿੰਗ ਲੈਂਦੇ ਹਾਂ। So next is the Wintro method. So in this method, Wintro tube is used to determine ESR. Wintro tube is short, open on only one end. It is 110 mm long with 3 mm bore size. Winthrop tube is used for determining ESR and PCV. It is marked on both ends. One side the marking is 0 to 100 and on the other side it is 100 to 0 for PCV. About 1 ml of blood is mixed with anticoagulant, and anticoagulant here is EDTA, ethylene diamine tetraestic acid. The blood is loaded in a tube up to 0 mark, and the tube is placed on the Winthrop stand, and the reading is again taken at 1 hour. So Winthrop tube ਦੇ ਵਿੱਚ ਕੀ ਆ, ਅਸੀਂ Winthrop tube यूज़ ਕਰਦੇ ਹਾਂ, ਜਿਹੜੀ ਕਿ ਵੈਸਟਰਨ ਗਨ ਟਿਊਬ ਨਾਲੋਂ ਡਿਫਰੈਂਟ ਹੈ। ਜਿਵੇਂ ਕਿ ਆਪਾਂ ਨੂੰ ਪਹਿਲਾਂ ਦੱਸਿਆ ਕਿ ਵੈਸਟਰਨ ਗਨ ਟਿਊਬ ਜਿਹੜੀ ਹੈਗੀ ਆ ਉਹ ਦੋਨੋਂ ਪਾਸਿਓਂ ਖੁੱਲ੍ਹੀ ਹੁੰਦੀ ਹੈ, ਬਟ Winthrop ਟਿਊਬ ਦੇ ਵਿੱਚ ਅਜਿਹਾ ਨਹੀਂ ਹੁੰਦਾ। ਇਹਦਾ ਇੱਕ ਐਂਡ ਓਪਨ ਹੈ, ਉੱਪਰ ਵਾਲਾ ਅਤੇ ਨੀਚੇ ਵਾਲਾ ਕੀ ਆ ਕਲੋਜ਼ਡ ਹੈ, ਪ੍ਰੋਪਰ ਟਿਊਬ ਦੀ ਤਰ੍ਹਾਂ ਹੁੰਦਾ। ਅਤੇ ਇਹਦੀ ਲੰਬਾਈ 110 mm ਹੈ ਅਤੇ ਇਹਦਾ ਇੰਟਰਨਲ ਡਾਇਆਮੀਟਰ ਜਾਂ ਬੋਰ ਸਾਈਜ਼ ਕੀ ਆ 3 mm ਦਾ ਹੁੰਦਾ। ਸੋ ਇਸ Winthrop ਟੈਸਟ ਲਈ ਆਪਾਂ ਯੂਜ਼ ਕਰਦੇ ਹਾਂ ਐਂਟੀਕੋਗੂਲੈਂਟ EDTA। ਸੋ ਇਸ Winthrop ਟਿਊਬ ਨੂੰ ਵੈਸਟਰਨ ਗਨ ਟਿਊਬ ਤੋਂ ਜਿਹੜੀ ਚੀਜ਼ ਵੱਖ ਕਰਦੀ ਹੈ ਇੱਕ ਉਹ ਵੀ ਹੈ ਕਿ ਇਹਦੇ ਦੋਨੋਂ ਸਾਈਡਸ ਦੇ ਉੱਤੇ ਮਾਰਕਿੰਗ ਹੈ। ਇੱਕ ਪਾਸੇ 0 ਤੋਂ ਲੈ ਕੇ 90 ਤੱਕ ਅਤੇ ਦੂਸਰੇ ਪਾਸੇ 100 ਤੋਂ ਲੈ ਕੇ 10 ਤੱਕ ਮਾਰਕਿੰਗ ਕੀਤੀ ਜਾਂਦੀ ਹੈ। ਜਿਹੜੀ 100 ਤੋਂ ਲੈ ਕੇ ਡਿਸੈਂਡਿੰਗ ਆਰਡਰ 'ਚ 100 ਤੋਂ ਲੈ ਕੇ 0 ਤੱਕ ਮਾਰਕਿੰਗ ਹੈ, ਦੈਟ ਇਜ਼ ਯੂਜ਼ ਟੂ ਮੇਜਰ PCV ਪੈਕਡ ਸੈੱਲ ਵੋਲੀਅਮ, ਜਿਹੜਾ ਆਪਾਂ ਡਿਸਕਸ ਕਰਾਂਗੇ ਨੈਕਸਟ ਲੈਕਚਰ ਦੇ ਵਿੱਚ। ਅਤੇ ਅਗੇਨ ਜਿਹੜੀ 100 to 90% ਮਾਰਕਿੰਗ ਹੈ ਇੱਕ ਸਾਈਡ ਵਾਲੀ, ਦੈਟ ਵਿਚ ਇਜ਼ ਇਨ ਅਸੈਂਡਿੰਗ ਆਰਡਰ, ਦੈਟ ਇਜ਼ ਯੂਜ਼ ਟੂ ਮੇਜਰ ਦਾ ESR। ਸੋ Winthrop ਟਿਊਬ ਦਾ upper use ਕੀ ਹੋ ਗਿਆ ਕਿ it can be used to measure ESR as well as to measure PCV, but western tube is only used to measure ESR। ਸੋ ਜੇ ਐਕਸਕਲੂਸਿਵਲੀ ESR ਮੇਜਰ ਕਰਨ ਵਾਸਤੇ ਅਸੀਂ ਮੈਥਡ ਦੀ ਗੱਲ ਕਰੀਏ ਤਾਂ ਉਹ ਮੋਰ ਸਪੈਸੀਫਿਕ ਅਤੇ ਸੂਟੇਬਲ ਮੈਥਡ ESR ਐਸਟੀਮੇਸ਼ਨ ਵਾਸਤੇ ਵੈਸਟਰਨ ਗਨ ਮੈਥਡ ਹੈ। ਬਟ Winthrop ਮੈਥਡ ਦੇ ਨਾਲ ਕੀ ਆ, ਅਸੀਂ ਇੱਕੋ ਟਿਊਬ ਦੇ ਨਾਲ ESR ਅਤੇ PCV ਮੇਜਰ ਕਰ ਸਕਦੇ ਹਾਂ। So normal value of ESR by western gun method in male is 3 to 7 mm in 1 hour, female 5 to 9 mm in hour, infants 0 to 2 mm in hour. But by Winthrop method, its value is in male 0 to 9 mm in hour, in female 0 to 15 mm in hour, and infant it's 0 to 5 mm in hour per hour. So significance of determining ESR,
ਇਹਦੀ ਮਹੱਤਤਾ ਕੀ ਆ ESR ਨੂੰ ਮੇਜਰ ਕਰਨ ਵਾਸਤੇ ਮੈਡੀਕਲ ਸਾਇੰਸ ਦੇ ਵਿੱਚ। ਸੋ ਇਰਥਰੋਸਾਈਟ ਸੈਡੀਮੈਂਟੇਸ਼ਨ ਰੇਟ ਇਜ਼ ਐਨ ਐਸੇ ਇਨਐਕਸਪੈਂਸਿਵ ਐਂਡ ਨॉन ਸਪੈਸੀਫਿਕ ਟੈਸਟ ਵਿਚ ਹੈਲਪ ਇਨ ਡਾਇਗਨੋਸਿਸ ਐਜ਼ ਵੈਲ ਐਜ਼ ਪ੍ਰੋਗਨੋਸਿਸ। ਸੋ ਇਰਥਰੋਸਾਈਟ ਕੀ ਆ, ਇੱਕ ਬੜਾ ਈਜ਼ੀ ਬਟ ਨॉन ਸਪੈਸੀਫਿਕ ਟੈਸਟ ਹੈ ਕਿਸੇ ਵੀ ਬਿਮਾਰੀ ਨੂੰ ਡਾਇਗਨੋਸ ਕਰਨ ਵਾਸਤੇ ਜਾਂ ਉਹਦਾ ਪ੍ਰੋਗਨੋਸਿਸ ਵਾਸਤੇ। ਇਟ ਇਜ਼ ਅ ਨॉन ਸਪੈਸੀਫਿਕ ਬਿਕੋਜ਼ ਇਟ can't depict the exact location and cause of the disease but it helps to confirm the diagnosis। ਇਹਨੂੰ ਆਪਾਂ ਕਈ ਵੇਲੇ ਗਾਰਬੇਜ ਟੈਸਟ ਵੀ ਕਹਿ ਦਿੰਦੇ ਹਾਂ, ਕਿਉਂਕਿ ਕਿਸੇ ਪਰਟੀਕੂਲਰ ਬਿਮਾਰੀ ਦਾ ਕਾਰਨ ਜਾਂ ਉਸ ਬਿਮਾਰੀ ਬਾਰੇ ਨਹੀਂ ਦੱਸ ਪਾਉਂਦਾ, ਬਟ ਮੋਸਟਲੀ ਕਾਫੀ ਸਾਰੀ ਡਿਸੀਜ਼ ਜਿਨ੍ਹਾਂ ਦੇ ਵਿੱਚ ਇਨਫਲਾਮੇਸ਼ਨ ਹੁੰਦੀ ਹੈ ਉਹਦੇ ਵਿੱਚ ਕੀ ਆ ਇਹਦੀ ਵੈਲਿਊ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਸੋ ਇਹ ਕੀ ਆ ਕਈ ਵੇਲੇ ਦੂਸਰੇ ਟੈਸਟ ਦੇ ਨਾਲ ਰਲ ਕੇ ਉਸ ਬਿਮਾਰੀ ਦਾ ਡਾਇਗਨੋਸਿਸ ਨੂੰ ਕਨਫਰਮ ਕਰ ਦਿੰਦੀ ਆ, ਅਤੇ ਇਹ ਵੀ ਦੱਸਦੀ ਹੈ ਕਿ ਪੇਸ਼ੈਂਟ ਜਿਹੜਾ ਆ ਉਸ ਡਿਸੀਜ਼ ਦੇ ਵਿੱਚ ਥੈਰੇਪੀ ਨੂੰ ਕਿੱਦਾਂ ਰਿਸਪੋਂਡ ਕਰ ਰਿਹਾ, ਜਿਹੜਾ ਇਲਾਜ ਚੱਲ ਰਿਹਾ ਉਹਦੇ ਹਿਸਾਬ ਨਾਲ ਕਿਵੇਂ ਰਿਸਪੋਂਡ ਕਰ ਰਿਹਾ। ਸੋ ਡਿਟਰਮੀਨੇਸ਼ਨ ਆਫ ESR ਇਜ਼ ਸਪੈਸ਼ਲੀ ਹੈਲਪਫੁਲ ਇਨ ਅਸੈਸਿੰਗ ਦਾ ਪ੍ਰੋਗਰੈਸ ਆਫ ਪੇਸ਼ੈਂਟ ਟ੍ਰੀਟਡ ਫॉर ਸਰਟਨ ਕਰੋਨਿਕ ਇਨਫਲੇਮੇਟਰੀ ਡਿਸੀਜ਼ਿਜ਼। ਸੋ ESR ਦਾ ਜਿਹੜਾ ਮੇਨ ਰੋਲ ਹੈਗਾ ਉਹ ਉਹਨਾਂ ਬਿਮਾਰੀਆਂ ਵਿੱਚ ਦੇਖਿਆ ਜਾਂਦਾ ਜਿਹਦੇ ਵਿੱਚ ਕੀ ਆ ਕਰੋਨਿਕ ਇਨਫਲਾਮੇਟਰੀ ਡਿਸਆਰਡਰਸ ਹੁੰਦੇ ਆ। Number 1 disease is pulmonary tuberculosis, rheumatoid arthritis, polymyalgia rheumatica, temporal arteritis। ਸੋ TB ਦੇ ਵਿੱਚ, ਗਠੀਏ ਦੇ ਵਿੱਚ ਜਾਂ ਪੋਲੀਮਾਇਲਜੀਆ ਰਿਮੈਟਿਕਾ, ਇਹ ਵੀ ਇੱਕ ਇਨਫਲਾਮੇਟਰੀ ਡਿਸੀਜ਼ ਆ ਜਿਹਦੇ ਵਿੱਚ ਕੀ ਆ ਪੇਨ ਹੁੰਦੀ ਹੈ ਸ਼ੋਲਡਰਸ, ਮੋਢਿਆਂ ਦੇ ਵਿੱਚ ਅਤੇ ਹਿਪ ਜੁਆਇੰਟਸ ਦੇ ਵਿੱਚ। ਜਾਂ ਟੈਂਪੋਰਲ ਆਰਟਰਾਈਟਿਸ ਜਿਹਦੇ ਵਿੱਚ ਕੀ ਆ ਹੈੱਡ ਦੀਆਂ ਆਰਟਰੀਜ਼ ਦੇ ਵਿੱਚ ਇਨਫਲਾਮੇਸ਼ਨ ਹੋ ਜਾਂਦੀ ਹੈ, ਸੋਜ ਆ ਜਾਂਦੀ ਹੈ। ਸੋ ਇਹਨਾਂ ਬਿਮਾਰੀਆਂ ਦੇ ਵਿੱਚ ਕੀ ਆ ESR ਦੀ ਡਿਟਰਮੀਨੇਸ਼ਨ ਕੀਤੀ ਜਾਂਦੀ ਹੈ। ਨਾਓ ਵੇਰੀਏਸ਼ਨ ਆਫ ESR। ਸੋ ESR ਦੇ ਰਿਜ਼ਲਟ ਦੇ ਵਿੱਚ ਵੇਰੀਏਸ਼ਨਸ ਜਿਹੜੀ ਆਉਂਦੀ ਉਹ ਕਿਹੜੇ ਫੈਕਟਰਸ ਦੇ ਨਾਲ ਆ ਸਕਦੀ ਹੈ, ਜਿਹੜਾ ਉੱਪਰ ਨੀਚੇ ESR ਦੀ ਵੈਲਿਊ ਆਉਂਦੀ ਉਹਦੇ ਵਾਸਤੇ ਕਿਹੜੇ ਫੈਕਟਰ ਇਨਵੋਲਵਸ ਹੈ। ਫਸਟ ਇਜ਼ ਦਾ ਫਿਜ਼ੀਓਲੋਜੀਕਲ ਵੇਰੀਏਸ਼ਨ। ਫਿਜ਼ੀਓਲੋਜੀਕਲ ਵੇਰੀਏਸ਼ਨ ਦੇ ਵਿੱਚ ਨੰਬਰ 1 ਇਜ਼ ਏਜ। ESR is less in children and infants because of more number of RBCs, ਕਿਉਂਕਿ RBCs ਦਾ ਕਾਊਂਟ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਜ਼ਿਆਦਾ ਹੁੰਦਾ, ਇਸ ਕਰਕੇ ESR ਦੀ ਵੈਲਿਊ ਕੀ ਆ ਘੱਟ ਹੁੰਦੀ ਹੈ। ਸੋ ਸੈਕੰਡ ਇਜ਼ ਦਾ ਸੈਕਸ। ਇਟ ਇਜ਼ ਮੋਰ ਇਨ ਫੀਮੇਲ ਦੈਨ ਇਨ ਮੇਲਸ ਬਿਕੋਜ਼ ਆਫ ਲੈਸਰ ਨੰਬਰ ਆਫ RBCs। ਸੋ ਫੀਮੇਲਸ ਦੇ ਵਿੱਚ ESR ਦੀ ਵੈਲਿਊ ਜ਼ਿਆਦਾ ਆ ਦੈਨ ਮੇਲਸ, ਕਿਉਂਕਿ RBC ਦੀ ਗਿਣਤੀ ਇਹਨਾਂ 'ਚ ਘੱਟ ਹੁੰਦੀ ਹੈ। ਦੈਨ ਨੈਕਸਟ ਇਜ਼ ਦਾ ਮੈਂਸੂਰੇਸ਼ਨ, ਮਾਹਵਾਰੀ। ਸੋ ESR ਇਨਕਰੀਜ਼ਿਜ਼ ਡਿਊਰਿੰਗ ਮੈਂਸੂਰੇਸ਼ਨ ਡਿਊ ਟੂ ਲੋਸ ਆਫ ਬਲੱਡ ਐਂਡ RBC। ਸੋ ਫੀਮੇਲਸ ਦੇ ਵਿੱਚ ਮਾਹਵਾਰੀ ਦੇ ਦੌਰਾਨ ਬਲੱਡ ਦਾ ਲੋਸ ਅਤੇ RBC ਦੇ ਲੋਸ ਹੋਣ ਕਰਕੇ ESR ਦੀ ਵੈਲਿਊ ਵੱਧ ਜਾਂਦੀ ਹੈ। ਐਂਡ ਦਾ ਫੋਰਥ ਵਨ ਇਜ਼ ਦਾ ਪ੍ਰੈਗਨੈਂਸੀ। ਸੋ ਫਰੋਮ ਥਰਡ ਮੰਥ ਆਫ ਪਾਰਟੂਰੀਸ਼ਨ ESR increases up to 35 mm in 1 hour because of the hemodilution। ਸੋ ਫੀਮੇਲਸ ਦੇ ਵਿੱਚ ਥਰਡ ਮੰਥ ਪ੍ਰੈਗਨੈਂਸੀ ਤੋਂ ਲੈ ਕੇ ਡਿਲੀਵਰੀ ਤੱਕ ਦੇ ਟਾਈਮ ਪੀਰੀਅਡ ਦੇ ਵਿੱਚ ESR ਇਨਕਰੀਜ਼ ਹੋ ਜਾਂਦਾ 35 mm per hour ਤੱਕ, ਕਿਉਂਕਿ ਇਨ ਪ੍ਰੈਗਨੈਂਸੀ ਦੇਰ ਇਜ਼ ਅ ਹੀਮੋਡਾਇਲੂਸ਼ਨ ਪ੍ਰੋਸੈਸ ਟੇਕ ਪਲੇਸ। ਨੈਕਸਟ ਇਜ਼ ਦਾ ਪੈਥੋਲੋਜੀਕਲ ਵੇਰੀਏਸ਼ਨ। ਕਿਹੜੀ ਬਿਮਾਰੀਆਂ ਦੇ ਵਿੱਚ ESR ਦੀ ਵੈਲਿਊ ਉੱਪਰ ਨੀਚੇ ਹੋ ਸਕਦੀ ਹੈ, ਵੇਰੀਏਸ਼ਨ ਆ ਸਕਦੀ ਹੈ। ESR increases in disease such as following conditions। ਸੋ ਕਿਹੜੀ ਕੰਡੀਸ਼ਨ 'ਚ ESR ਵੱਧਦਾ? ਫਸਟ ਇਜ਼ ਦਾ tuberculosis, all type of anemia except sickle cell anemia, malignant tumor, rheumatoid arthritis, rheumatoid fever, liver disease। ਠੀਕ ਹੈ, ਸੋ ਇਹਨਾਂ ਸਾਰੀਆਂ ਬਿਮਾਰੀਆਂ ਦੇ ਵਿੱਚ ਕੀ ਆ ESR ਦੀ ਵੈਲਿਊ ਇਨਕਰੀਜ਼ ਹੋ ਜਾਂਦੀ ਹੈ। So ESR decreases in following conditions: allergic conditions, sickle cell anemia, peptone shock, polycythemia and severe leukocytosis। So ਇਹਨਾਂ ਕੰਡੀਸ਼ਨ ਦੇ ਵਿੱਚ ESR ਦੀ ਵੈਲਿਊ ਜਿਹੜੀ ਹੈ ਡਿਕਰੀਜ਼ ਹੋ ਜਾਂਦੀ ਹੈ। So again this slide shows the conditions affecting ESR। so ਜਿਨ੍ਹਾਂ ਦੇ ਵਿੱਚ ESR ਵੱਧ ਜਾਂਦਾ, ਫਸਟ ਇਜ਼ ਇਨਫਲਾਮੇਸ਼ਨ। ਸੋ ਇਨਫਲਾਮੇਸ਼ਨ ਐਜ਼ ਸੱਚ ਇਟਸ ਨੋਟ ਵਨ ਡਿਸੀਜ਼, ਇਹ ਬਹੁਤ ਸਾਰੀਆਂ ਬਿਮਾਰੀਆਂ ਦਾ ਅਸੀਂ ਕਹੀਏ ਇੱਕ ਫੀਚਰ ਹੈ, ਇੱਕ ਕੰਡੀਸ਼ਨ ਹੈ। ਬਹੁਤ ਸਾਰੀ ਕੰਡੀਸ਼ਨ ਇਸ ਵਿੱਚ ਕੀ ਹੈ ਇਨਫਲਾਮੇਸ਼ਨ ਹੋ ਜਾਂਦੀ ਹੈ, ਜਿਹਨੂੰ ਆਪਾਂ ਸੋਜ ਕਹਿੰਦੇ ਹਾਂ, ਅੰਦਰੂਨੀ ਜਾਂ ਬਾਹਰੀ ਹੋ ਸਕਦੀ ਹੈ। ਸੋ ਜਦੋਂ ਵੀ ਜਿਹੜੀ ਬਿਮਾਰੀ ਦੇ ਨਾਲ ਇਨਫਲਾਮੇਸ਼ਨ ਰਿਲੇਟਡ ਆ ਉਸ ਕੇਸ ਦੇ ਵਿੱਚ ਕੀ ਹੈ ESR ਵੱਧ ਜਾਏਗਾ। ਜਾਂ ਕੋਈ ਇਨਫੈਕਸ਼ਨ ਆ ਜਿਵੇਂ ਕਿ TB ਦਾ ਹੋ ਸਕਦਾ, ਰਿਊਮੇਟਾਇਡ ਫੀਵਰ ਹੋ ਸਕਦਾ, ਜਾਂ ਰਿਊਮੇਟਾਇਡ ਅਰਥਰਾਈਟਸ ਹੋ ਸਕਦਾ, ਉਸ ਕੰਡੀਸ਼ਨ ਦੇ ਵਿੱਚ ਵੀ ESR ਵੱਧ ਜਾਂਦਾ। ਅਤੇ ਅਨੀਮੀਆ ਦੇ ਵਿੱਚ ਵੀ ਵੱਧ ਜਾਂਦਾ, ਸਿਰਫ ਸਿਕਲ ਸੈਲ ਅਨੀਮੀਆ ਨੂੰ ਛੱਡ ਕੇ ਸਾਰਿਆਂ ਦੇ ਵਿੱਚ ESR ਦੀ ਰੇਟ ਵੱਧ ਜਾਂਦੀ ਆ। ਸੋ ਮੈਕਰੋਸਾਈਟੋਸਿਸ, ਮੈਕਰੋ ਮੀਨਸ ਵੱਡਾ, ਸਾਈਟੋ ਮੀਨਸ ਸੈੱਲ। ਸੋ ਜਦੋਂ ਇੱਦਾਂ ਦੇ RBC ਸੈਲਸ
ਉਹ ਵਾਲੀ ਬਿਮਾਰੀ ਜਿਹਦੇ ਵਿੱਚ RBC ਸੈੱਲ ਦਾ ਸਾਈਜ਼ ਵੱਧ ਜਾਵੇ, ਉਸ ਕੰਡੀਸ਼ਨ ਦੇ ਵਿੱਚ ਵੀ ESR ਦੀ ਰੇਟ ਵੱਧ ਜਾਂਦੀ ਹੈ, ਕਿਉਂਕਿ ਜ਼ਿਆਦਾ ਬੜੇ RBC ਸੈੱਲਸ ਬੜੇ ਈਜ਼ਲੀ ਇੱਕ ਦੂਜੇ ਨਾਲ ਸਟੈਕਿੰਗ ਕਰਕੇ ਰੋਲੈਕਸ ਫਾਰਮੇਸ਼ਨ ਬਣਾ ਲੈਂਦੇ ਆ ਅਤੇ ਈਜ਼ਲੀ ਸੈਟਲ ਹੋ ਜਾਂਦੇ ਆ ਅਤੇ ਈਜ਼ਲੀ ESR ਰੇਟ ਨੂੰ ਇਨਕਰੀਜ਼ ਕਰ ਦਿੰਦੇ ਆ। ਦੈਨ ਮੈਕਰੋਗਲੋਬਿਨੀਮੀਆ, ਸੋ ਵਾਲਡਨਸਟ੍ਰੋਮ ਮੈਕਰੋਗਲੋਬਿਨੀਆ, ਇਹਦੇ ਵਿੱਚ ਕੀ ਆ IgM ਦਾ ਰੋਲ ਜਿਹੜਾ ਹੈ, IgM ਜ਼ਿਆਦਾ ਸਕ੍ਰੀਟ ਹੁੰਦਾ, ਅਤੇ ਮਲਟੀਪਲ ਮਾਈਲੋਮਾ ਇਹਦੇ ਵਿੱਚ ਵੀ IgG ਜ਼ਿਆਦਾ ਰਿਲੀਜ਼ ਹੁੰਦਾ, ਅਤੇ ਇਹ ਜਿਹੜੇ ਹੈਗੇ ਆ ਨੋਰਮਲ RBCs ਦੇ ਨੈਗੇਟਿਵਲੀ ਚਾਰਜ ਕਲਾਊਡ ਨੂੰ ਈਜ਼ਲੀ ਓਵਰਕਮ ਕਰ ਲੈਂਦੇ ਆ, ਅਤੇ ਉਹਦੇ ਨਾਲ ਕੀ ਆ, ਉਹਨਾਂ ਨੂੰ ਆਪਸ ਛੇਤੀ ਜੁੜ ਕੇ ਛੇਤੀ ਰੋਲੈਕਸ ਫਾਰਮੇਸ਼ਨ ਕਰਕੇ ਛੇਤੀ ਸੈਟਲ ਹੋ ਕੇ ESR ਦੀ ਰੇਟ ਨੂੰ ਵਧਾ ਦਿੰਦੇ ਆ। ਅਤੇ ਪ੍ਰੈਗਨੈਂਸੀਜ਼ ਦੇ ਵਿੱਚ ਵੀ ESR, ਅਤੇ ਫੀਮੇਲ ਦੇ ਵਿੱਚ ਡਿਊਰਿੰਗ ਮੈਂਸੂਰੇਸ਼ਨ ਵੀ ESR ਦੀ ਜਿਹੜੀ ਵੈਲਿਊ ਹੈਗੀ ਆ ਉਹ ਵੱਧ ਜਾਂਦੀ ਹੈ। ਸੋ in which condition ESR values decreases? First is the hyperviscosity syndrome, ਜਦੋਂ ਉਹ ਵਾਲੀ ਬਿਮਾਰੀ ਜਿਹਦੇ ਵਿੱਚ ਬਲੱਡ ਦਾ ਗਾੜਾਪਨ ਜ਼ਿਆਦਾ ਹੋ ਜਾਵੇ। ਪੋਲੀਸਾਈਥੀਮੀਆ, ਪੋਲੀ ਮੀਨਸ ਜ਼ਿਆਦਾ, ਸਾਈ ਮੀਨਸ ਸੈਲ, ਈਮੀਆ ਇਜ਼ ਇਨ ਬਲੱਡ, ਸੋ ਜਦੋਂ ਬਲੱਡ ਦੇ ਵਿੱਚ ਸੈਲਸ ਦੀ ਕਾਊਂਟ ਵੱਧ ਜਾਵੇ ਉਸ ਟਾਈਮ ਵੀ ESR ਦੀ ਵੈਲਿਊ ਜਿਹੜੀ ਆ ਡਿਕਰੀਜ਼ ਹੋ ਜਾਂਦੀ ਆ। ਦੂਸਰਾ ਸਿਕਲ ਸੈੱਲ, ਕਿਉਂਕਿ ਸਿਕਲ ਸੈੱਲ ਦੇ ਵਿੱਚ ਜਿਹੜਾ RBC ਦੀ ਸ਼ੇਪ ਆ ਦੈਟ ਗੋਟ ਕਨਵਰਟਡ ਟੂ ਸਿਕਲ, ਸੋ ਸਿਕਲ ਸੈੱਲ ਸ਼ੇਪ ਬਣਨ ਦੇ ਕਰਕੇ RBC ਸੈੱਲਸ ਜਿਹੜੇ ਹੈਗੇ ਆਪਸ ਜੁੜ ਨਹੀਂ ਪਾਉਂਦੇ, ਅਤੇ ਇਹਦੇ ਕਰਕੇ ਰੋਲੈਕਸ ਫਾਰਮੇਸ਼ਨ ਵੀ ਘੱਟ ਜਾਂਦੀ ਹੈ ਅਤੇ ESR ਦੀ ਵੈਲਿਊ ਵੀ ਘੱਟ ਜਾਂਦੀ ਆ। ਸੋ ਮਾਈਕਰੋਸਾਈਟੋਸਿਸ, ਜਦੋਂ RBCs ਦਾ ਸੈੱਲ ਨੋਰਮਲ ਸੈਲਸ ਨਾਲੋਂ ਛੋਟਾ ਹੋ ਜਾਵੇ, ਉਸ ਕੰਡੀਸ਼ਨ ਦੇ ਵਿੱਚ ਵੀ ਰੋਲੈਕਸ ਫਾਰਮੇਸ਼ਨ ਘੱਟ ਜਾਏਗੀ ਅਤੇ ESR ਘੱਟ ਜਾਏਗੀ। ਸੋ ਹੀਰੋਸਾਈਟੋਸਿਸ ਅਗੇਨ ਇਟਸ ਅ ਡਿਸਆਰਡਰ ਆਫ RBCs ਮੋਰਫੋਲੋਜੀ, ਇਹਦੇ ਵਿੱਚ ਵੀ ਕੀ ਆ ਰੋਲੈਕਸ ਫਾਰਮੇਸ਼ਨ ਘੱਟ ਜਾਂਦੀ ਹੈ। ਸੋ ਇਹ ਡਿਫਰੈਂਟ ਕੰਡੀਸ਼ਨਸ ਹੈ ਜਿਹਦੇ ਵਿੱਚ ESR ਦੀ ਵੈਲਿਊ ਜਾਂ ਤਾਂ ਇਨਕਰੀਜ਼ ਹੁੰਦੀ ਹੈ ਜਾਂ ਫਿਰ ਡਿਕਰੀਜ਼ ਹੁੰਦੀ ਹੈ। ਨੈਕਸਟ ਇਜ਼ ਅ ਫੈਕਟਰ ਇਫੈਕਟਿੰਗ ESR, ਕਿਹੜੇ ਫੈਕਟਰਸ ਆ ਜਿਹੜੇ ਇਫੈਕਟ ਕਰਦੇ ਆ ESR ਨੂੰ। ਸੋ ਫਸਟ ਆਫ ਆਲ ਵੀ ਵਿਲ ਡਿਸਕਸ ਫੈਕਟਰ ਇਨਕਰੀਜ਼ਿੰਗ ESR, ਜਿਹੜੇ ESR ਦੇ ਫੈਕਟਰ ਨੂੰ ਉਹ ਫੈਕਟਰ ਜਿਹੜੇ ESR ਨੂੰ ਇਨਕਰੀਜ਼ ਕਰਦੇ ਆ। ਨੰਬਰ 1 ਇਜ਼ ਦ ਸਪੈਸੀਫਿਕ ਗ੍ਰੈਵਿਟੀ ਆਫ ਦਾ RBCs, so when the specific gravity of RBC increases the cell become heavier and sedimentation is fast, so ESR increase। so ਜਦੋਂ ਜਿਸ ਵੀ ਕੰਡੀਸ਼ਨ ਦੇ ਵਿੱਚ RBCs ਦੀ ਸਪੈਸੀਫਿਕ ਗ੍ਰੈਵਿਟੀ ਵੱਧ ਜਾਏਗੀ, ਉਸ ਵਿੱਚ ਸੈੱਲ ਕੀ ਹੈ ਹੈਵੀਅਰ ਹੋ ਜਾਣਗੇ ਅਤੇ ਉਹ ਛੇਤੀ ਆਪਣੇ ਮਾਸ ਅਤੇ ਡੈਂਸਿਟੀ ਦੇ ਅਕੋਰਡਿੰਗਲੀ ਸੈਡੀਮੈਂਟ ਹੋਣਗੇ ਛੇਤੀ, ਅਤੇ ESR ਦੀ ਵੈਲਿਊ ਵੀ ਇਨਕਰੀਜ਼ ਹੋ ਜਾਏਗੀ। ਸੋ ਨੈਕਸਟ ਇਜ਼ ਦਾ ਰੋਲੈਕਸ ਫਾਰਮੇਸ਼ਨ, ਰੋਲੈਕਸ ਫਾਰਮੇਸ਼ਨ ਇਨਕਰੀਜ਼ਿਜ਼ ਦਾ ESR। ਗਲੋਬਲਿਨ ਐਂਡ ਫਾਈਬਰਿਨੋਜਨ ਐਕਸਲਰੇਟ ਦਾ ਰੋਲੈਕਸ ਫਾਰਮੇਸ਼ਨ, ਤੁਹਾਨੂੰ ਆਲਰੇਡੀ ਆਪਾਂ ਡਿਸਕਸ ਕਰ ਲਿਆ ਕਿ ਗਲੋਬਿਨ ਚਾਹੇ IgM ਹੋਵੇ ਚਾਹੇ IgG ਹੋਵੇ, ਉਹ RBCs ਦੇ ਨੋਰਮਲੀ ਨੈਗੇਟਿਵਲੀ ਚਾਰਜ ਕਲਾਊਡ ਨੂੰ ਓਵਰਕਮ ਕਰਕੇ ਉਹਨਾਂ ਨੂੰ ਇਕੱਠੇ ਹੋਣ 'ਚ ਮਦਦ ਕਰਦੇ ਆ, ਅਤੇ ਉਹਨਾਂ ਵਿੱਚ ਫਾਈਬਰੋਜਨ ਵੀ ਸੇਮ ਰੋਲ ਪਲੇ ਕਰਦਾ। ਸੋ ਜਦੋਂ ਵੀ ਸਾਡੀ ਬੋਡੀ ਵਿੱਚ ਕੋਈ ਇਨਫੈਕਸ਼ਨ ਹੁੰਦਾ ਤਾਂ IgM ਜਾਂ IgG ਐਂਟੀਬੋਡੀ ਰਿਲੀਜ਼ ਹੁੰਦੀਆਂ, ਜਿਹਦੇ ਕਰਕੇ ਕੀ ਆ RBCs ਦਾ ਨੈਗੇਟਿਵਲੀ ਕਲਾਊਡ ਚਾਰਜਸ ਜਿਹੜੇ ਹੈਗੇ ਆ ਉਹ ਘੱਟ ਜਾਏਗਾ, ਅਤੇ ਉਹ ਰਿਪੈਲ ਨਹੀਂ ਕਰਨਗੇ ਇੱਕ ਦੂਜੇ ਨੂੰ, ਅਤੇ ਇਕੱਠੇ ਜੁੜ ਕੇ ਰੋਲੈਕਸ ਫਾਰਮੇਸ਼ਨ ਵਧਾਉਣਗੇ, ਅਤੇ ਰੋਲੈਕਸ ਫਾਰਮੇਸ਼ਨ ਵਧਾਉਣ ਕਰਕੇ ESR ਦੀ ਵੈਲਿਊ ਵੀ ਵੱਧ ਜਾਏਗੀ। ਸੋ ਇਨਕਰੀਜ਼ ਇਨ ਸਾਈਜ਼ ਆਫ RBCs, ਸੋ ਵੈਨ ਐਵਰ ਸਾਈਜ਼ ਆਫ RBC ਇਨਕਰੀਜ਼ਿਜ਼, ਜਿੱਦਾਂ ਕਿ ਮੈਕਰੋਸਾਈਟ ਮਤਲਬ ਮੈਕਰੋ ਮੀਨਸ ਵੱਡਾ, ਸਾਈਟ ਮੀਨਸ ਸੈਲ, ਜਦੋਂ RBCs ਦਾ ਨੋਰਮਲ ਸੈਲਸ ਨਾਲੋਂ ਸਾਈਜ਼ ਵੱਧ ਜਾਏਗਾ ਤਾਂ ਉਹਦਾ ਵੇਟ ਵੱਧ ਜਾਏਗਾ ਅਤੇ ਉਹਦੀ ਸ਼ੇਪ ਵੱਧ ਜਾਏਗੀ, ਉਹਦੇ ਨਾਲ ਕਰਕੇ ਇਹਨਾਂ ਨੂੰ ਸਟੈਕਿੰਗ ਆਪਸ ਜੁੜਨ ਦੇ ਵਿੱਚ ਜ਼ਿਆਦਾ ਹੈਲਪ ਹੁੰਦੀ ਹੈ, ਅਤੇ ਉਹ ESR ਰੇਟ ਵੱਧ ਜਾਂਦੀ ਹੈ, ਅਤੇ ਰੋਲੈਕਸ ਫਾਰਮੇਸ਼ਨ ਵੀ ਇਸ ਕੇਸ ਵਿੱਚ ਵੱਧ ਜਾਂਦੀ ਹੈ। ਨੋ ਫੈਕਟਰ ਡਿਕਰੀਜ਼ਿੰਗ ESR, ਸੋ ਉਹ ਵਾਲੇ ਫੈਕਟਰ ਜਿਹਨਾਂ ਕਰਕੇ ESR ਦੀ ਵੈਲਿਊ ਘਟਦੀ ਹੈ। ਫਸਟ ਵਨ ਇਜ਼ ਦਾ ਵਿਸਕੋਸਿਟੀ ਆਫ ਬਲੱਡ, ਸੋ ਵਿਸਕੋਸਿਟੀ ਆਫਰ ਮੋਰ ਰੈਜ਼ਿਸਟੈਂਸ ਫਾਰ ਸੈਟਲਿੰਗ ਆਫ RBCs, ਸੋ ਜਦੋਂ ਵੀ ਵਿਸਕੋਸਿਟੀ ਵੱਧ ਜਾਏਗੀ, ਗਾੜਾਪਨ ਜ਼ਿਆਦਾ ਵੱਧ ਜਾਏਗਾ ਬਲੱਡ ਦੇ ਵਿੱਚ, ਤਾਂ RBCs ਕੀ ਆ ਛੇਤੀ ਸੈਟਲ ਨਹੀਂ ਹੋਣਗੇ, ਸੋ ESR ਵੈਲਿਊ ਡਿਕਰੀਜ਼ ਹੋ ਜਾਏਗੀ। ਸੋ ਜਦੋਂ ਸਾਡੀ ਬੋਡੀ ਦੇ ਵਿੱਚ ਵਿਸਕੋਸਿਟੀ ਗਾੜਾਪਨ ਵਧੇਗਾ ਕਿਸੇ ਬਿਮਾਰੀ ਕਰਕੇ, ਉਸ ਹਿਸਾਬ ਨਾਲ ESR ਦੀ ਸੈਡੀਮੈਂਟੇਸ਼ਨ ਰੇਟ ਜਿਹੜੀ ਹੈਗੀ ਡਿਕਰੀਜ਼ ਹੁੰਦੀ ਜਾਏਗੀ। Second one is the RBC count. When RBC count increases, the viscosity of the blood is increased and ESR decrease. So ਜਦੋਂ RBC ਦਾ ਕਾਊਂਟ ਵਧੇਗਾ, ਵਿਸਕੋਸਿਟੀ ਵੀ ਬਲੱਡ ਦੀ ਵਧੇਗੀ, ਜਿਹਦੇ ਨਾਲ ਕੀ ਹੈ ESR ਦੀ ਵੈਲਿਊ ਡਿਕਰੀਜ਼ ਹੋ ਜਾਏਗੀ। ਸੋ ਵੈਨ ਦਾ RBC ਕਾਊਂਟ ਡਿਕਰੀਜ਼ਿਜ਼ ESR ਇਨਕਰੀਜ਼ਿਜ਼, ਸੋ ਜਦੋਂ ਜਿਸ ਬਿਮਾਰੀ ਵਿੱਚ RBC ਦਾ ਕਾਊਂਟ ਡਿਕਰੀਜ਼ ਹੋਏਗਾ ਉਸ ਕੇਸ ਦੇ ਵਿੱਚ ਕੀ ਹੈ ESR ਦੀ ਵੈਲਿਊ ਵੀ ਇਨਕਰੀਜ਼ ਹੋ ਜਾਏਗੀ। ਸੋ ਮੋਸਟਲੀ RBCs ਦਾ ਕਾਊਂਟ ਜਿਹੜਾ ਡਿਕਰੀਜ਼ ਹੁੰਦਾ ਇਨ ਅਨੀਮੀਆ, ਸੋ ਅਨੀਮੀਆ ਦੇ ਕੇਸਿਸ ਵਿੱਚ ਕੀ ਹੈ ESR ਦੀ ਵੈਲਿਊ ਜਿਹੜੀ ਹੈ ਇਨਕਰੀਜ਼ ਹੋ ਜਾਂਦੀ ਹੈ। ਸੋ